नहीं सही गल हां जी सत श्री अकाल पंजाबीओ इस वास्ते उम्मीद दे नाल कि तुसी सारे ठीक होवोगे उस पासे पहला दिखा बई मैं पेट्रोल पंपां ते हाल देखो जिहड़ी कल तो हड़ताल हो रही है उहदे संबंध विच ते तुसी इह देख सकदे हो वी किस तरीके पेट्रोल पंपां ते इक मेला लग्गिया आपां कह सकदे हां जिद्दां कि जगरावां दी रोशनी प्रसिद्ध है उस तरीके इह स्थानक अड्डा रायकोट दे विच पेट्रोल पंप है ते तुहाडे शहर दा की हाल है तुसी वी दसणा इस जिहड़ी बीजेपी दी जालम सरकार एक साल किसान लड़के मोदी दे नाल दिल्लियों कानून वापस करा के लियाए सी ते हुण मैनूं लगदा है जिहड़े ट्रकां वाले ड्राइवर वीर ने जिन्हां दे करके हड़ताल जिहड़ी हो रही है उन्हां नूं वी इस तरीके ही मोदी दे नाल जूझना पऊगा लड़ना पऊगा। बाकी गल करां पंजाब दी तां पेट्रोल पंपां दे जिहड़े मालक ने इन्हां दी वी माड़ी गल है। आम तौर ते देखिया जांदा है कि पेट्रोल पंप 24 घंटे खुले हुंदे ने पर साडे शहर दे विच कुछ जिहड़े कि बंद कर दित्ते गए ने ते लिख के ला दित्ता है कि इन्हां साडा पेट्रोल मुक चुक्किआ। तो इह इक इनसानियत दे तौर ते इह बहुत माड़ी गल आ। मैं एस डी मोहरा नाल वी जिहड़ा कनैक्ट है उह करन दी कोशिश कर रहा बई क्यों लोकां नूं इस तरीके जिहड़ा कहा जांदा है ते इह पंप इत्थे जिहड़ा पावर पेट्रोल है सिर्फ उही आ दूजा स्टॉक क्योंकि इन्ना रश पिआ इन्हां दे दस्सण मुताबक जिहड़ा उह खतम हो चुक्या। इह तस्वीरां तुसीं सिद्धियां इस समय जगराओं तों देख रहे हो ते पेट्रोल पंपां दा हाल मैं तुहानूं अज दिखा रहा। तुहाडे शहर दा की है जिहड़ा हुण समय दा की हाल है उह वी तुसीं वी जरूर कमेंट करके दस्सिओ ते मैं इस दे संबंध विच ड्राइवर वीरां नाल वी मैं इक वीडियो जिहड़ी पावांगा क्योंकि उहनां ने वी इह चीज़ मैनूं जिहड़ा कहा सी। देखो पेट्रोल पंपां ते वड्डी लाइन जिहड़ी कि लगी हुई है ते तुसीं हालात जिहड़े देख रहे हो इस समय कि किस तरीके जिहड़ा इह पेट्रोल पंपां ते मेला जिहड़ा लग्गिया होया इधर डीजल नूं जिहड़ा थोड़ा तुसीं कह सकदे हो बई हजे जिहड़े घट ने ते जे मैं गल करां दूजे पंपां दी तां उत्थे जा के मैं तुहानूं दिखाउण दी कोशिश करदा 5-7 मिनट तुहानूं रुकना पऊगा। मैं नाल दी नाल लाइव जानू बिंदर तुहानूं दिखा रहा मैं भी गड्डी 'च डीजल पाया ते जो पेट्रोल पंप दे मालक ने उहनां दे दस्सण मुताबक जिहड़े हालात क्योंकि इक्को दम जिहड़ा रश पै गया ते इस करके तुसीं वी जे किते जाना है जरूरी तां तुहानूं जिहड़ा डीजल गड्डियां दे विच पेट्रोल आपदे साधनां विच देखो टू व्हीलर मैं चाहुंदा कि सारा एक बार दिखा दित्ता जावे कि किस तरीके इन्हां दे दस्सण मुताबक इत्थे अपने कोल दूजा पेट्रोल नहीं है जी आम खत्म हो गया तेल पिछों आ नहीं रहा सप्लाई नहीं आ रही हां तेल खत्म हो गया ओके तेल खत्म हो गया तां बिंदर ਤੇ ਤੁਸੀਂ ਅੰਦਾਜ਼ਾ ਲਾ ਸਕਦੇ ਇਸ ਸਮੇਂ ਧੰਨਵਾਦ ਜੀ ਕਿੰਨਾ ਰਸ਼ ਪਿਆ ਸਵੇਰ ਦਾ ਨਹੀਂ ਸ਼ਾਮ ਦਾ ਹੁੰਦਾ ਪਿਆ ਅੱਧੇ ਘੰਟੇ ਦਾ ਰਸ਼ ਪਿਆ ਠੀਕ ਹੈ ਜੀ ਸਿੰਪਲ ਪੈਟਰੋਲ ਖਤਮ ਹੋ ਗਿਆ ਜੀ ਸਿੰਪਲ ਪੈਟਰੋਲ ਖਤਮ ਹੋ ਗਿਆ ਪਾਵਰ ਪਿਆ ਪਾਵਰ ਹੈਗਾ ਜਿਹੜੇ ਹੈਗੇ ਜੀ ਅਸੀਂ ਲੋਕਾਂ ਦੀ ਸੇਵਾ ਤੇ ਹਾਜ਼ਰ ਹਾਂ ਨਹੀਂ ਨਹੀਂ ਚਾਹੇ ਕਿੰਨਾ 2 ਘੰਟੇ ਜੀ 12 ਵਜੇ ਗਾਹ ਕਮਾਂਗੇ ਚਾਹੇ 12 ਵਜੇ ਜਾਣ ਫਿਰਕ ਨੂੰ ਤੇਰ ਪਾ ਕੇ ਦੌੜਾਂਗੇ ਸ਼ਹਿਰਦਾਰ ਨੂੰ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਂਦੀ ਕਿਸੇ ਨੂੰ ਪਰੇਸ਼ਾਨੀ ਨਹੀਂ ਹੁੰਦੀ ਬਹੁਤ ਵਧੀਆ ਜਗਰਾਉਂ ਕੋਈ ਬਲੈਕ ਕਰਨੀ ਹੈ ਬਿਲਕੁਲ ਅਸੀਂ ਸੇਵਾ ਵਾਸਤੇ ਬੈਠੇ ਸੇਵਾ ਵਾਸਤੇ ਬੈਠੇ ਹਾਂ ਸੇਵਾ ਦੀ ਆਪ ਨਾਲ ਲੱਗੇ ਹੋਏ ਆ ਬਹੁਤ ਚੰਗੀ ਗੱਲ ਜੀ ਕੋਈ ਬਲੈਕ ਨਹੀਂ ਲੈਣਾ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੱਤੀਆਂ ਜਾਣ ਮੈਂ ਚਾਹਣਾ ਕਿ ਕਿਵੇਂ ਤੁਸੀਂ ਲਾਈਵ ਦੇ ਵਿੱਚ ਦੇਖ ਰਹੇ ਹੋ ਕਿ ਕਿਸ ਤਰੀਕੇ ਬਸ ਧੰਨਵਾਦ ਕਿੰਨਾ ਰਸ਼ ਹੈ ਤੇ 2-wheeler 4-wheeler ਦੇ ਨਾਲ ਮੈਂ ਚਾਹਣਾ ਕਿ ਉੱਤੋਂ ਘੁੰਮ ਕੇ ਇੱਕ ਵਾਰ ਤੁਹਾਨੂੰ ਮੈਂ ਦਿਖਾਵਾਂ ਬੋਲੀ ਇੱਕ ਵਾਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮਾਲਕ ਤੋਂ ਪੱਕਾ ਕਰਵਾਓ ਸੋ ਕੀ ਤੁਹਾਡੇ ਸ਼ਹਿਰ ਵੀ ਇਸ ਤਰੀਕੇ ਦਾ ਹਾਲ ਹੈ ਮੈਂ ਤੁਹਾਨੂੰ ਦੂਸਰੇ ਪੈਟਰੋਲ ਪੰਪ ਤੇ ਵੀ ਜਾ ਕੇ ਜਿਹੜਾ ਮੈਂ ਹਨਾ ਦਿਖਾਉਣ ਦੀ ਮੈਂ ਕੋਸ਼ਿਸ਼ ਕਰੂੰਗਾ ਤੇ ਹੈਲੋ ਮੈਂ ਚਾਹੁੰਦਾ ਕਿ ਤੁਸੀਂ ਆਪਾਂ ਨਾਲੇ ਨਾਲ ਇਸ ਕਾਨੂੰਨ ਬਾਰੇ ਵੀ ਗੱਲਬਾਤ ਕਰਾਂਗੇ ਤੇ ਕੋਸ਼ਿਸ਼ ਕਰਦਾ ਮੈਂ ਗਰੇਵਾਲ ਪੰਪ ਤੱਕ ਵੀ ਜਾਣ ਦੀ ਤੇ ਲਾਈਵ ਤੁਸੀਂ ਜੁੜੇ ਰਹੋ ਤੁਹਾਡੇ ਸ਼ਹਿਰ ਦਾ ਕੀ ਹੈ ਹਾਲ ਜਦ ਤੱਕ ਆਪਾਂ ਗੱਲਬਾਤ ਆਪ ਜੀ ਨਾਲ ਸਾਂਝੀ ਕਰਦੇ ਹਾਂ ਜੀ ਦੋਸਤੋ
ਤੁਹਾਡੇ ਸ਼ਹਿਰ ਦਾ ਕਿੰਨਾ ਹਾਲ ਹੈ? ਤੇ ਕਿਉਂਕਿ ਸਾਡੇ ਤਾਂ ਜੀ ਬਹੁਤ ਜਿਹੜਾ ਆਪਾਂ ਕਹਿ ਲਈਏ ਬਈ ਤੁਸੀਂ ਦੇਖ ਹੀ ਲਿਆ ਇੱਕ ਪੰਪ ਦਾ ਹਾਲ, ਤੇ ਮੈਂ ਤੁਹਾਨੂੰ ਦੂਸਰੇ ਪਾਸੇ ਵੀ ਜਾ ਕੇ ਜਿਹੜਾ ਮੈਂ ਜਿਹੜੀ ਦਿਖਾਉਣ ਦੀ ਉੱਥੇ ਜਾ ਕੇ ਕੋਸ਼ਿਸ਼ ਕਰਦਾ। ਸੋ ਇਸ ਕਾਨੂੰਨ ਬਾਰੇ ਤੁਹਾਡਾ ਕੀ ਕਹਿਣਾ ਹੈ? ਜਿਹੜਾ ਮੋਦੀ ਇਹ ਮਾਰੂ ਨੀਤੀਆਂ ਜਾਂ ਮਾਰੂ ਕਾਨੂੰਨ ਲੈ ਕੇ ਆ ਰਿਹਾ, ਤੇ ਜਿੰਨਾ ਕੁ ਮੈਂ ਹਜੇ ਕਿਉਂਕਿ ਕਾਫੀ ਦਿਨਾਂ ਤੋਂ ਕਿਸੇ ਕੰਮ ਦੇ ਵਿੱਚ ਲੱਗੇ ਹੋਏ ਸੀ ਤਾਂ ਇੰਨਾ ਮੈਨੂੰ ਇਸ ਬਾਰੇ ਮੈਂ ਪੜ੍ਹ ਵੀ ਨਹੀਂ ਪਾਇਆ ਪ੍ਰੋਪਰ। ਤੇ ਤੁਹਾਡਾ ਕੀ ਮੰਨਣਾ ਇਸ ਬਾਰੇ? ਤੁਸੀਂ ਵੀ ਜ਼ਰੂਰ ਆਪਦੇ ਵਿਚਾਰ ਮੇਰੇ ਨਾਲ ਸਾਂਝੇ ਕਰ ਸਕਦੇ ਹੋ। ਅੱਛਾ, ਮੰਡੀ ਗੋਬਿੰਦਗੜ੍ਹ ਬਾਈ ਕਹਿੰਦਾ ਹੁੰਦਲ ਸਾਹਿਬ ਕਹਿੰਦੇ ਸਾਰੇ ਪੰਪ ਬੰਦ ਕਰਤੇ। ਸੋ SDM ਕੀ ਕਰ ਰਿਹਾ ਜਿਹੜਾ ਪ੍ਰਸ਼ਾਸਨ ਅਧਿਕਾਰੀ ਨੇ? ਪ੍ਰਸ਼ਾਸਨ ਕਿੱਥੇ ਆ ਪੰਜਾਬ ਦਾ? ਪੈਟਰੋਲ ਪੰਪਾਂ ਦੇ ਮਾਲਕ ਪੰਪ ਬੰਦ ਕਰ ਭੱਜ ਰਹੇ ਨੇ, ਤੇ ਇਹ ਕਿਉਂ ਸੁੱਤੇ ਪਏ ਨੇ? ਕਿਉਂ ਇਹਨਾਂ ਤੇ ਕਾਰਵਾਈ ਨਹੀਂ ਕਰ ਰਹੇ? ਜਦੋਂ ਕੋਈ ਐਮਰਜੈਂਸੀ ਲੋੜ ਪੈਂਦੀ ਹੈ, ਕਿਉਂਕਿ ਐਮਰਜੈਂਸੀ ਸੇਵਾ ਹੈ, ਪੈਟਰੋਲ ਜਿਹੜਾ ਡੀਜ਼ਲ ਹੈ ਇਹ ਵੀ ਇੱਕ ਆਪਾਂ ਕਹਿ ਲਈਏ ਆਵਾਜਾਈ ਦੇ ਲਈ ਸਭ ਤੋਂ ਜ਼ਰੂਰੀ ਹੈ। ਮੰਨ ਲਓ ਰੱਬ ਨਾ ਕਰੇ ਖੁਦਾ ਨਾ ਖਾਸਤਾ ਜਿਹੜੇ 24-24 ਘੰਟੇ ਪੈਟਰੋਲ ਪੰਪ ਖੁੱਲੇ ਹੁੰਦੇ ਸੀ, ਰਾਤ ਨੂੰ ਕਿਸੇ ਨੂੰ ਲੋੜ ਪੈਂਦੀ ਆ ਤਾਂ ਕੀ ਕਰਨਗੇ ਲੋਕ? ਕਿਰਪਾ ਕਰਕੇ ਦਿੰਦੇ ਨਹੀਂ ਤੇਲ। ਹੁੰਦਲ ਕਹਿੰਦਾ ਕੀ ਚੱਕਰ ਪੈ ਗਿਆ ਵੀਰੇ ਮਹੇਸ਼ ਕਾਲੀਆ। ਸੋ ਬਾਈ ਜੀ ਕਾਲੀਆ ਸਾਹਿਬ ਗੱਲ ਹੈ, ਪੈਟਰੋਲ ਕੱਲ ਤੋਂ ਹੜਤਾਲ ਹੈ ਜੀ 3-4 ਦਿਨ ਦੀ ਕਹਿੰਦੇ ਪੈਟਰੋਲ ਪੰਪਾਂ ਦੀ, ਤੇ ਜਿਹਦੇ ਕਰਕੇ ਅੱਜ ਜਿਹੜਾ ਪੰਪਾਂ ਤੇ ਇਹ ਜਿਹੜਾ ਪੂਰਾ ਰਸ਼ ਹੈ, ਤੇ ਜਿਹੜਾ ਕੋਈ ਪੈਟਰੋਲ ਵਾਲਾ ਨਹੀਂ ਦੇ ਰਿਹਾ ਤਾਂ ਕਿਰਪਾ ਕਰਕੇ ਇਹਨਾਂ ਤੇ ਕਾਨੂੰਨੀ ਕਾਰਵਾਈ ਕਰੋ। ਮੈਂ SDM ਜਗਰਾਓ ਵੀ ਇਸ ਸਮੇਂ ਜਗਰਾਓ ਦੇ ਪ੍ਰਸ਼ਾਸਨ ਅਧਿਕਾਰੀ ਵੀ ਇਸ ਲਾਈਵ ਦੇ ਨਾਲ ਜੁੜੇ ਹੋਣਗੇ। ਮੈਂ ਪੂਰੇ ਪੰਜਾਬ ਦੇ ਭਗਵੰਤ ਸਿੰਘ ਮਾਨ ਬਾਈ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਠੀਕ ਹੈ ਹੜਤਾਲ ਕਰਨਾ ਜਮਹੂਰੀ ਹੱਕ ਹੈ, ਕਿਉਂਕਿ ਕਿਸੇ ਵੀ ਜਿਹੜਾ ਲੋਕਤਾਂਤਰਿਕ ਦੇਸ਼ ਦੇ ਵਿੱਚ ਇਹ ਵੀ ਇੱਕ ਜਿਹੜਾ ਹੱਕ ਹੈ ਜੇ ਉਹ ਕਰ ਰਹੇ ਨੇ, ਕਿਉਂਕਿ ਸੈਂਟਰ ਦੀ ਸਰਕਾਰ ਮੋਦੀ ਇੱਕ ਅਜਿਹਾ ਕਾਨੂੰਨ ਲੈ ਕੇ ਆਇਆ ਜਿਹੜਾ ਕਿ ਬਹੁਤ ਆਪਾਂ ਕਹਿ ਲਈਏ ਵੀ ਮਾੜਾ ਕਾਨੂੰਨ ਹੈ। ਜਿੰਨਾ ਕੁ ਮੈਂ ਪੜ੍ਹ ਸਕਿਆ ਉਹਦੇ ਵਿੱਚ 7 ਸਾਲ ਦੀ ਸਜ਼ਾ ਅਤੇ 10 ਲੱਖ ਦੇ ਕਰੀਬ ਜੁਰਮਾਨਾ ਜਿਹੜਾ ਕਿਹਾ ਜਾ ਰਿਹਾ ਵੀ ਜੇ ਕਿਸੇ ਦੇ ਕੋਈ ਥੱਲੇ ਆ ਜਾਂਦਾ ਗੱਡੀ ਦੇ, ਮੰਨ ਲਓ ਕੋਈ ਸਾਹਮਣੇ ਆ ਕੇ ਟਰੱਕ 'ਚ ਵੱਜਿਆ ਤਾਂ ਫਿਰ ਟਰੱਕ ਵਾਲੇ ਦਾ ਕੀ ਕਸੂਰ ਹੈ? ਹਨਾ, ਇਹ ਚੀਜ਼ਾਂ ਬੜੀਆਂ ਖਤਰਨਾਕ ਨੇ ਇਹ ਕਾਨੂੰਨ। ਦੇਖੋ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿਉਂ ਤੁਸੀਂ ਦੇਸ਼ ਨਾਲ ਧੋਖ ਮਾਰ ਰਹੇ ਹੋ? ਹਨਾ, ਇਸ ਮੈਂ ਮੋਦੀ ਜਿਹੜੇ ਮੋਦੀ ਭਗਤ ਨੇ ਕਹਿੰਦੇ ਨੇ ਐਂ ਆ ਜੀ, ਯੇ ਆ ਜੀ, ਵੋ ਆ ਜੀ, ਉਹ ਸ਼ਰਮ ਨਾ ਮਰ ਜਾਓ, ਲੋਕਾਂ ਦਾ ਖੂਨ ਚੂਸ ਲਿਆ, ਖੂਨ ਪੀ ਲਿਆ, ਤੇ ਹੁਣ ਤੁਸੀਂ ਗੱਲਾਂ ਕਰਦੇ ਹੋ ਵੀ ਅਸੀਂ ਵੱਡੇ ਧਾਰਮਿਕ ਬਣ ਜਾਾਂਗੇ। ਕੋਈ ਵੀ ਦੇਸ਼ ਉਹਨਾਂ ਚੀਕ ਨਹੀਂ ਚੱਲਦਾ ਹੁੰਦਾ ਜਿੰਨਾ ਸਮਾਂ ਉਹਨੂੰ ਚਲਾਉਣ ਵਾਲੇ ਗਦਾਰ ਹੋਣ। ਸੋ ਇਹ ਗਦਾਰੀਆਂ ਨਾ ਕਰੋ ਦੇਸ਼ ਦੇ ਨਾਲ ਤੁਸੀਂ, ਹਨਾ। ਹੁਣ ਤੁਸੀਂ ਟਰੱਕਾਂ ਵਾਲਾਂ ਵਾਸਤੇ ਕਾਨੂੰਨ ਲਿਆਏ, ਮੈਂ ਕਿਸਾਨ ਮਜ਼ਦੂਰ ਵੀਰਾਂ ਨੇ ਜਦ 1-1.5 ਸਾਲ ਆਪਾਂ ਦਿੱਲੀ ਬੈਠੇ ਰਹੇ ਹਾਂ ਤੇ ਕਾਲੇ ਕਾਨੂੰਨ ਰੱਦ ਕਰਵਾਏ ਨੇ, ਇਦਾਂ ਹੀ ਟਰੱਕਾਂ ਵਾਲੇ ਬਾਈਆਂ ਨੂੰ ਵੀ ਪੂਰਨ ਰੂਪ ਦੇ ਵਿੱਚ ਇਦਾਂ ਕਰਨਾ ਪਊਗਾ। ਅਤੇ ਸਾਰੇ ਪੰਜਾਬ ਨੂੰ ਯਾਰ ਇਹਨਾਂ ਦੇ ਸਮਰਥਨ ਚ ਆਉਣਾ ਚਾਹੀਦਾ, ਹਨਾ। ਮਾੜੇ ਨਹੀਂ ਹੁੰਦੇ ਟਰੱਕਾਂ ਵਾਲੇ ਵੀਰ, ਟਰੱਕਾਂ ਵਾਲੇ ਬਾਈ ਤੁਸੀਂ ਦੇਖੋ ਦਿਨ ਭਰ ਰਾਤ ਜਿਹੜਾ ਤੁਸੀਂ ਮਾਫ ਕਰੋ ਚੀਜ਼ਾਂ ਖਾਂਦੇ ਹੋ, ਫਲ ਫਰੂਟ ਖਾਂਦੇ ਹੋ, ਸਬਜ਼ੀਆਂ ਖਾਂਦੇ ਹੋ, ਜੇ ਟਰੱਕ ਨਾ ਹੋਣ ਤਾਂ ਇਹ ਰਾਤੋ ਰਾਤ ਕਿਵੇਂ ਪਹੁੰਚੇ ਤਾਜ਼ੀਆਂ ਤੁਹਾਡੇ ਕੋਲੇ, ਹਨਾ। ਆ ਜਿਹੜੇ ਵੇਰਕਾ ਵਾਲੇ ਸ਼ਹਿਰੀ ਦੁੱਧ ਪੀਂਦੇ ਨੇ, ਇਹ ਦੁੱਧ ਕਿਵੇਂ ਆ ਜੇ? ਸਵੇਰੇ ਉੱਠ ਕੇ ਆਪਾਂ ਅਖਬਾਰ ਪੜ੍ਹਦੇ ਹਾਂ, ਅਖਬਾਰ ਟਰੱਕਾਂ ਵਾਲਿਆਂ ਤੋਂ ਬਿਨਾਂ ਤੋਂ ਕਿਵੇਂ ਆਜੂਗਾ, ਹਨਾ, ਜੇ ਆਵਾਜਾਈ ਦੇ ਸਾਧਨ ਨਾ ਹੋਣਗੇ। ਹੁਣ ਤੁਸੀਂ ਕਹਿਤਾ ਜੀ ਅਸੀਂ ਇਸ ਤਰੀਕੇ ਕਰਾਂਗੇ, ਫਿਰ ਹੜਤਾਲ ਤਾਂ ਭਾਈ ਉਹ ਕਰਨਗੇ ਹੀ। ਤੁਹਾਡੇ ਸ਼ਹਿਰ ਦਾ ਕੀ ਹਾਲ ਹੈ ਮੈਨੂੰ ਦੱਸੋ? ਬਲਵਿੰਦਰ ਕੌਰ ਹੜਤਾਲ ਕਿਉਂ? ਹੜਤਾਲ ਜੀ ਮੈਂ ਤੁਹਾਨੂੰ ਦੱਸ ਚੁੱਕਿਆ ਜੀ, ਗੱਲ ਹੈ ਕੀ ਆਹ ਵੀਰੇ, ਹੈ ਕੀ? ਹੁਣ ਤੁਸੀਂ ਦੇਖੋ ਬਈ ਇਹੀ ਫਿਲਹਾਲ ਤਾਂ ਵਿੱਚੇ ਡਬਲ ਮੀਨਿੰਗ ਆ, ਕਹਿ ਰਹੇ ਨੇ ਕੱਲ ਤੋਂ 3-4 ਦਿਨਾਂ ਲਈ ਪੈਟਰੋਲ ਪੰਪ ਬੰਦ ਨੇ, ਹਨਾ। ਵਿੱਚੇ ਕੋਈ ਕਹਿ ਦਿੰਦਾ ਨਹੀਂ ਜੀ, ਤੇ ਆ ਜਿਹੜੀ ਸੜਕ ਤੇ ਮੈਂ ਕੰਬ ਰਿਹਾ ਸੀ, ਮੈਂ ਤੁਸੀਂ ਦੇਖੋ ਵੀ ਇਹ ਸੜਕ ਇੰਟਰਲੋਕ ਟਾਈਲਾਂ ਦੀ ਬਣੀ ਆ, ਇਸ ਪਾਸੇ ਵੀ ਸਰਕਾਰ ਧਿਆਨ ਦੇਵੇ। ਇੰਟਰਲੋਕ ਟਾਈਲਾਂ ਸਿਰਫ ਤੇ ਸਿਰਫ ਗਲੀਆਂ ਮਹੱਲਿਆਂ ਦੇ ਵਿੱਚ ਚੰਗੀਆਂ ਲੱਗਦੀਆਂ ਨੇ ਜਾਂ ਚਾਹੀਦੀਆਂ ਨੇ, ਜਿਹੜੇ ਬਾਹਰ ਰੋਡ ਤੇ ਨਹੀਂ ਚਾਹੀਦੀਆਂ। ਸਾਡੇ ਜਗਰਾਓਂ ਦੇ ਵਿੱਚ ਨਿੱਜੀ ਜਿਨ੍ਹਾਂ ਦੀਆਂ ਫੈਕਟਰੀਆਂ ਸੀ ਟਾਈਲਾਂ ਵਾਲਿਆਂ ਦੀਆਂ, ਇਹਨਾਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਕੌਂਸਲਰਾਂ ਨੇ ਅਤੇ ਜਿਹੜੇ ਨਗਰ ਕੌਂਸਲ ਅਧਿਕਾਰੀ ਨੇ, ਉਹਨਾਂ ਨੇ ਮਿਲ ਕੇ ਇਹ ਚੀਜ਼ਾਂ ਲਵਾਤੀਆਂ ਸੜਕ ਤੇ, ਤਾਂ ਕਰਕੇ ਆਹ ਦੇਖੋ ਹੁਣ ਅਸੀਂ ਦੂਸਰੀ ਬਜਰੀ ਵਾਲੀ ਸੜਕ ਤੇ ਆਮ ਤੇ ਤਾਂ ਗੱਡੀ ਕਿੰਨੀ ਸਮੂਥ ਚੱਲ ਰਹੀ ਹੈ। ਮੈਂ ਦੂਸਰੇ ਵੱਡੇ ਪੰਪ ਤੇ ਵੀ ਪਹੁੰਚ ਚੁੱਕਿਆ, ਬਸ 2-3 ਮਿੰਟ ਦਾ ਸਮਾਂ, ਤੇ ਉੱਥੇ ਕਿੰਨਾ ਜ਼ਿਆਦਾ ਰਸ਼ ਹੈ ਤੁਹਾਨੂੰ ਉਹ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੁਹਾਡੇ ਸ਼ਹਿਰ ਦਾ ਕੀ ਹਾਲ ਹੈ? ਪੰਪਾਂ ਵਾਲਿਆਂ ਨੇ ਬੈਰੀਕੇਡ ਲਾ ਤੇ ਕੋਈ ਅੰਦਰ ਨਾ ਆ ਸਕੇ, ਬਿਲਕੁਲ। ਫਿਰ ਦੇਖੋ ਹੁਣ ਇਹ ਕਿੱਡੀ ਆਪਾਂ ਕਹਿ ਲਈਏ ਸ਼ਰਮਨਾਕ ਇੱਕ ਜਿਹੜੀ ਇਹ ਗੱਲ ਹੈ। ਸੋ ਕਿਰਪਾ ਕਰਕੇ ਇਸ ਮਸਲੇ ਤੇ ਸਰਕਾਰ ਧਿਆਨ ਦੇਵੇ, ਖਾਸ ਤੌਰ ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ। ਅਤੇ ਜਿਹੜੇ ਇਹਨਾਂ ਦੇ ਚਮਚੇ ਬਣਦੇ ਨੇ ਪੰਜਾਬ ਚੋਂ, ਮੈਥੋਂ ਅੱਜ ਲਿਖ ਲਓ, ਮੈਥੋਂ ਸਟਾਮ ਤੇ ਲਿਖਾ ਲਓ, ਕੋਰੇ ਕਾਗਜ਼ ਤੇ ਲਿਖਾ ਲਓ, 13 ਸੀਟਾਂ ਚੋਂ 1 ਸੀਟ ਵੀ ਜਿਹੜੀ ਬੀਜੇਪੀ ਨੂੰ ਉਹ ਨਹੀਂ ਪੰਜਾਬ ਦੇ ਵਿੱਚੋਂ ਲੋਕ ਸਭਾ ਦੀ ਜਿਹੜੀ ਮਿਲੂਗੀ। ਜੇ ਮੈਂ ਗੱਲ ਕਰੀਏ ਗਾਹਾਂ ਗਾਹ 27 ਤਾਂ ਹਜੇ ਦੇਖੋ ਪੰਜਾਬ ਚ ਬਈ ਤੁਹਾਡਾ ਆਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ, ਤੁਸੀਂ ਪੰਜਾਬ ਨਾਲ ਧਰੋਕ ਮਾਰ ਰਹੇ ਹੋ, ਉਹ ਗੱਲ ਮੈਟਰ ਅਲੱਗ ਹੈ। ਪਰ ਅੱਜ ਪੂਰੇ ਭਾਰਤ ਦੇ ਜਿਹੜਾ
ट्रक आले वीर ने साडे हना इन्हां नाल जिहड़ी इह इक काला कानून लैके आया सेंटर दी सरकार मोदी तो इह बहुत मंदभागा है। हिमाचल प्रदेश नालागढ़ वड्डी ट्रक यूनियन सब बंद है, ट्रक एकता जिंदाबाद। बिल्कुल वीरे ट्रक आले वीरां दा एकता जिंदाबाद। मैं पूर्ण तौर ते मैं जिहड़े ट्रक आले भाई ने साडे इन्हां दी पूर्ण तौर ते सपोर्ट करदा अते इह कहना वी बिल्कुल असीं इन्हां दे नाल समर्थन दे विच आ। ਸਾਡੇ ਸ਼ਹਿਰ ਦਾ ਵੱਡਾ ਪੰਪ ਹੈ ਜੀ ਗਰਿਆਲ ਪੰਪ, ਰੁਕ ਲੈ ਤੇਰੇ ਕੋਲ ਤੇ ਸਾਈਡ ਦੇ ਕਰਕੇ ਲਾ ਲਈਆਂ। ਆ ਜਾ ਬਿੰਦਰ ਆ ਜਾ, ਤੇ ਤੁਸੀਂ ਦੇਖ ਰਹੇ ਮੈਂ ਪੰਪ, ਹਾਂ ਹਾਂ ਮੈਨੂੰ ਦੀਨਾ ਦੀਨਾ ਤੇ ਮੈਂ ਦੇਖਦਾ ਮੈਂ ਤੁਹਾਡਾ ਇੱਥੇ ਵੀ ਤੁਹਾਨੂੰ ਮੈਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਮੈਂ ਕੋਸ਼ਿਸ਼ ਕਰ ਰਿਹਾ। ਮੈਂ ਚਾਹੁੰਦਾ ਕਿ ਤੁਸੀਂ ਇਹ ਤਸਵੀਰਾਂ ਸਿੱਧੀਆਂ ਜਿਹੜੀਆਂ ਦੇਖ ਪਾ ਰਹੇ ਹੋ, ਦੇਖੋ ਇਸ ਪੰਪ ਤੇ ਵੀ ਡੀਜ਼ਲ ਲਈ ਕਿੱਡੀ ਲਾਈਨ ਹੈ। ਉਧਰੋਂ ਦਿਖਾ ਗੱਡੀਆਂ, ਗੱਡੀਆਂ ਦੀ ਲਾਈਨ ਦਿਖਾਈ। ਕਿਰਪਾ ਕਰਕੇ ਤੁਸੀਂ ਦੇਖੋ ਬਈ ਕਿੰਨਾ ਬੁਰਾ ਹਾਲ ਹੈ ਪੈਟਰੋਲ ਪੰਪਾਂ ਦਾ ਇਸ ਸਮੇਂ। ਗੱਡੀਆਂ ਉਹ ਤੱਕ ਸੜਕ ਤੇ ਦੇਖੋ ਕਿੱਥੇ ਤੱਕ ਖੜੀਆਂ ਨੇ। ਤੁਹਾਨੂੰ ਕੈਮਰੇ ਦੀ ਅੱਖ ਨਾਲ ਅਸੀਂ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਦੇਖੋ ਜੀ ਟੀ ਰੋਡ ਤੇ ਹਾਲ ਕੀ ਹੈ ਤੇ ਕਿਸ ਤਰੀਕੇ ਲਾਈਨਾਂ ਲੱਗੀਆਂ ਨੇ ਡੀਜ਼ਲ ਭਰਵਾਉਣ ਦੇ ਲਈ ਗੱਡੀਆਂ ਦੀਆਂ। ਤੇ ਅੱਗੇ ਜਾ ਕੇ ਤੁਹਾਨੂੰ ਮੈਂ ਪੈਟਰੋਲ ਪੰਪਾਂ ਤੇ ਰਸ਼ ਦਿਖਾ ਰਿਹਾ ਹਨਾ। ਤੇ ਦੇਖੋ ਹਾਲ ਦੇਖੋ, ਜੇ ਮੇਲਾ ਰੋਸ਼ਨੀ ਆ ਕਹਿੰਦੇ ਬੜਾ ਮਸ਼ਹੂਰ ਨੀ ਸ਼ਹਿਰ ਜਗਰਾਵਾਂ, ਕਿਹੜਾ ਬਾਹਲੀ ਦੂਰ ਨੀ ਹਨਾ। ਜਗਰਾਵਾਂ ਦੇ ਰੋਸ਼ਨੀ ਦੇ ਮੇਲੇ ਵਾਂਗੂ ਇਕੱਠ ਹੋਇਆ ਪਿਆ ਜਿਹੜਾ ਪੰਪਾਂ ਦੇ ਆਪਸ ਚ ਲੋਕ ਭਿੜ ਰਹੇ ਨੇ। ਤੁਸੀਂ ਇਹ ਤਸਵੀਰਾਂ ਸਿੱਧੀਆਂ ਦੇਖ ਰਹੇ ਹੋ ਜਿਹੜੀਆਂ, ਤੇ ਤੁਸੀਂ ਦੇਖੋ ਵੀ ਹਾਲ ਕੀ ਚੱਲ ਰਿਹਾ। ਤੇ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਸਿੱਧੀਆਂ, ਦੇਖੋ ਹਾਲ ਹਨਾ ਪੈਟਰੋਲ ਪੰਪਾਂ ਤੇ। ਕਿਰਪਾ ਕਰਕੇ ਨਰਮ ਰਹੋ, ਲੜਾਈ ਵਗੈਰਾ ਬਹੁਤ ਲੋਕ ਆਪਸ ਵਿੱਚ ਭਿੜ ਰਹੇ ਨੇ। ਤੇ ਤਸਵੀਰਾਂ ਇਹ ਜਿਹੜੀਆਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਪੈਟਰੋਲ ਪੰਪ ਜਗਰਾਉਂ ਦੀਆਂ ਤਸਵੀਰਾਂ ਨੇ, ਮੇਲਾ ਰੋਸ਼ਨੀ ਦਾ ਬੜਾ ਮਸ਼ਹੂਰ ਨੇ। ਮੈਂ ਚਾਹੁੰਦਾ ਦੂਸਰੇ ਪਾਸੇ ਵੀ ਦਿਖਾ ਦਿੱਤਾ ਜਾਵੇ ਕਿ ਕਿਸ ਤਰੀਕੇ ਪੈਟਰੋਲ ਪੰਪ ਤੇ ਮੋਦੀ ਦੇ ਗੋਲੀ ਮਾਰ ਦਿਓ ਲੋਕ ਇਹ ਚੀਜ਼ਾਂ ਇਹ ਜਿਹੜਾ ਕਹਿੰਦੇ ਹੋਏ ਨਾਰਾ ਲੱਗ ਰਿਹਾ ਇਹ ਵੀ ਮੋਦੀ ਦੇ ਗੋਲੀ ਮਾਰ ਦਿਓ। ਇਹ ਤਸਵੀਰਾਂ ਸਿੱਧੀਆਂ ਤੁਸੀਂ ਜਿਹੜਾ ਦੇਖ ਰਹੇ ਹੋ, ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਸਮੇਂ ਪੰਪ ਤੇ। ਮੈਂ ਹਨਾ ਹਾਲ ਦੇਖੋ ਪੰਪ ਦਾ ਬਈ ਕਿੰਨਾ ਜ਼ਿਆਦਾ ਜਿਹੜਾ ਲੋਕਾਂ ਦਾ ਇਕੱਠ, ਜਿਹੜਾ ਤੁਸੀਂ ਇੱਥੇ ਇੱਕ ਮੇਲਾ ਲੱਗਿਆ, ਮੈਂ ਮੇਲੇ ਦੇ ਰੂਪ ਜੀ ਇਸ ਲਈ ਵਾਰ ਵਾਰ ਕਹਿ ਰਿਹਾ ਕਿ ਇੱਦਾਂ ਜਾਪਦਾ ਜਿਵੇਂ ਕਿ ਮੇਲਾ ਲੱਗਿਆ ਹੋਵੇ। ਤਸਵੀਰਾਂ ਸਿੱਧੀਆਂ ਹਨਾ ਤੁਹਾਨੂੰ ਪੰਪ ਦੇ ਹਾਲਾਤ ਜਿਹੜੇ ਮੈਂ ਦਿਖਾ ਰਿਹਾ, ਲੋਕ ਇੱਕ ਦੂਜੇ ਨਾਲ ਲੜ ਭੜ ਰਹੇ ਨੇ। ਆਹ ਹਾਲਾਤ ਜਿਹੜੀਆਂ ਤਸਵੀਰਾਂ ਸਿੱਧੀਆਂ ਦੇਖੋ ਆਪਸ ਦੇ ਵਿੱਚ ਕਿਵੇਂ ਗਾਲੀ ਗਲੋਚ ਹੋ ਰਹੇ ਨੇ, ਧੱਕੇ ਮਾਰ ਰਹੇ ਨੇ। ਉਧਰਲੇ ਪਾਸੇ ਚੱਲ ਕੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ। ਤੇ ਡੀਜ਼ਲ ਭਰਾਉਣ ਦੇ ਲਈ ਗੱਡੀਆਂ ਦੀ ਇੱਕ ਲੰਬੀ ਕਤਾਰ ਜਿਹੜੀ ਕਿ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਤੁਹਾਡੇ ਕੀ ਹਾਲਾਤ ਨੇ, ਤੁਸੀਂ ਵੀ ਸਾਡੇ ਨਾਲ ਆਪਣੇ ਵਿਚਾਰ ਜਿਹੜੇ ਜ਼ਰੂਰ ਸਾਂਝੇ ਕਰਿਓ ਹਨਾ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਲਓ ਜੀ ਦੇਖੋ ਹਾਲਾਤ ਹਨਾ, ਜਿਵੇਂ ਮੇਲਾ ਰੋਸ਼ਨੀ ਦਾ ਜਗਰਾਉਂ ਵਾਲਾ ਲੱਗਿਆ ਹੁੰਦਾ ਉਸ ਤਰੀਕੇ। ਤੇ ਇੱਧਰ ਤੱਕ ਡੀਜ਼ਲ ਵਾਲਿਆਂ ਦੀ ਦੇਖੋ ਦੋ ਦੋ ਡਬਲ ਡਬਲ ਲਾਈਨ ਲੱਗ ਰਹੀ ਹੈ, ਪਰ ਹਜੇ ਵਾਰੀ ਨਹੀਂ ਆ ਰਹੀ ਕਿਉਂਕਿ ਲੋਕਾਂ ਨੂੰ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ 4 ਦਿਨ ਦੀ ਹੜਤਾਲ ਹੈ ਜੀ, ਕੋਈ ਕਹਿੰਦਾ 7 ਦੀ ਹੋ ਜਾਣੀ ਹੈ ਜੀ। ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਜੀ ਟੀ ਰੋਡ ਤੇ, ਤੇ ਵੀ ਕੀ ਹਾਲ ਹੈ ਇਸ ਸਮੇਂ, ਜਿਹੜੇ ਹਾਲਾਤ ਕੀ ਨੇ। ਦੇਖੋ ਡੀਜ਼ਲ ਭਰਵਾਉਣ ਦੇ ਲਈ ਲਾਈਨਾਂ ਦੀਆਂ ਲੰਬੀ ਕਤਾਰ ਜਿਹੜੀਆਂ ਲੱਗੀਆਂ ਹੋਈਆਂ ਨੇ। ਪੀ ਸੀ ਆਰ ਮੋਟਰਸਾਈਕਲ ਪੁਲਿਸ ਦਾ ਵੀ ਆ ਚੁੱਕਿਆ, ਕਿਉਂਕਿ ਲੋਕ ਤੰਗ, ਪੰਜਾਬੀ 'ਚ ਆਪਾਂ ਕਹਿ ਲਈਏ ਵੀ ਤੰਗ ਹੋ ਰਹੇ ਨੇ, ਜਾਂ ਇਸ ਕਰਕੇ ਜਿਹੜਾ ਕੁਛ ਜਿਹੜੇ ਬੰਦੇ ਨੇ ਉਹ ਪਹੁੰਚੇ ਨੇ, ਤੇਲ ਪਵਾ ਰਹੇ ਆ ਜੀ। ਹਾਂਜੀ, ਸੋ ਇਹ ਤਸਵੀਰਾਂ ਤੁਸੀਂ ਸਿੱਧੀਆਂ ਦੇਖ ਰਹੇ ਹੋ ਵੀ ਕੀ ਹਾਲਾਤ ਜਿਹੜੇ ਹੋਏ ਖੜੇ ਨੇ। ਕੱਲ੍ਹ ਤੋਂ ਹੜਤਾਲ ਹੈ ਜਿਸ ਕਰਕੇ ਇਹ ਜਿਹੜਾ ਨਜ਼ਾਰਾ ਹੀ ਕਹਿ ਸਕਦਾ ਮੈਂ, ਜਿਹੜਾ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਅੱਗੇ ਚੱਲ ਕੇ ਹੋਰ ਕਿੱਥੇ ਪਿੱਛੇ ਓਕੇ ਓਕੇ ਦੇਖੋ ਹਾਲਾਤ ਆ ਜਾ। ਪੀ ਸੀ ਆਰ ਮੋਟਰਸਾਈਕਲ ਆਇਆ ਤੇ ਤਸਵੀਰਾਂ ਤੁਸੀਂ ਦੇਖੋ ਵੀ ਗੱਡੀ ਡੀਜ਼ਲ ਭਰਨ ਦੇ ਲਈ ਲਾਈਨਾਂ ਹੀ ਬਹੁਤ ਵੱਡੀਆਂ ਲੱਗੀਆਂ ਨੇ, ਤੇ ਆਪਸ ਦੇ ਵਿੱਚ ਲੋਕ ਹਲੋ ਹਲੋ ਵੀ ਜਿਹੜੀ ਹੋਣੀ ਉਹ
लाजमी है। देखो पेट्रोल पंप तो जड़िया शहर का की हाल तुसी भी जरूर मेरे नाल साझा करो की हाल है थोड़े शहर का इस समय जरा हाल है वह जड़ी की है। आओ नाले देखो किन्नी वड्डी गिनती दे विच वड्डी तादाद दे विच पेट्रोल पंपां ते जिहड़ा एक मेला लग्या होया तुहानू दिखाई जिहड़ा आ दे रहा होगा नजरी जिहड़ा इह पै रहा जो हो रहा प्रॉब्लम तां दसो प्रॉब्लम की है भी भाई जी प्रॉब्लम इह आ भी कल तो कहिंदे हड़ताल हो रही आ उस करके जिहड़ा इह चीज इह जिहड़ा इस समय चल रहा है। सो जे एक काला कानून जिहड़ा सरकार लैके आई आ असीं ड्राइवरां दे हक च ड्राइवर वीरां दे नाल सपोर्ट दे विच आ ते इह मैं तस्वीरां तुहानूं तां दिखा रहा सी कि हरेक पंप दा पेट्रोल पंप दा तकरीबन इसे तरह दा नज़ारा जिहड़ा देखण नूं तुहानूं मिलेगा। तुहाडा धन्नवाद जिउंदे वसदे रहो पंजाबीओ सत श्री अकाल।